ਇਹ ਤਸਵੀਰਾਂ ਪੰਜਾਬ ਦੇ ਬਰਨਾਲਾ ਦੀਆਂ ਨੇ। ਇੱਥੇ ਉਹਨਾਂ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਬੁਲਟ ਸਿਰਫ ਪਟਾਕੇ ਪਾਉਣ ਲਈ ਰੱਖਿਆ ਹੈ। ਪਰ ਹੁਣ ਪਟਾਕੇ ਪਾਉਣ ਵਾਲਿਆਂ ਨੂੰ ਥੋੜਾ ਸੰਭਲਣਾ ਹੋਵੇਗਾ। ਪੁਲਿਸ ਨੇ ਅੱਜ 40 ਤੋਂ 50 ਮੋਟਰਸਾਈਕਲਾਂ ਦੇ ਸਾਇਲੈਂਸਰ ਉਤਾਰ ਦਿੱਤੇ। ਪਹਿਲਾਂ ਇਹਨਾਂ ਸਾਇਲੈਂਸਰਾਂ ਨੂੰ ਹਥੌੜੇ ਮਾਰ ਕੇ ਨਕਾਰਾ ਕੀਤਾ ਗਿਆ ਅਤੇ ਮਗਰੋਂ ਉਹਨਾਂ ਨੂੰ ਰੋਡ ਰੋਲਰ ਨਾਲ ਪੂਰੀ ਤਰ੍ਹਾਂ ਨਾਲ ਨਸ਼ਟ ਕਰ ਦਿੱਤਾ ਗਿਆ। ਬਰਨਾਲਾ ਦੇ ਐਸਐਸਪੀ ਸੰਦੀਪ ਗੋਇਲ ਮੁਤਾਬਕ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸਮਾਜ ਵਿਰੋਧੀ ਅਨਸਰ ਅਕਸਰ ਕੁੜੀਆਂ ਦੇ ਕਾਲਜਾਂ ਨੇੜੇ ਬੁਲਟ ਦੇ ਪਟਾਕੇ ਮਾਰਦੇ ਨੇ। ਇਸ ਨਾਲ ਕੋਈ ਵੱਡੀ ਦੁਰਘਟਨਾ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਐਸਐਸਪੀ ਨੇ ਕਿਹਾ ਕਿ ਅਜੇ ਪੁਲਿਸ ਵੱਲੋਂ ਮੋਟਰਸਾਈਕਲਾਂ ਤੋਂ ਸਾਇਲੈਂਸਰ ਉਤਾਰੇ ਜਾ ਰਹੇ ਨੇ ਅਤੇ ਚਲਾਨ ਕੀਤੇ ਜਾ ਰਹੇ ਨੇ। ਅਜਿਹੇ 150 ਦੇ ਕਰੀਬ ਲੋਕਾਂ ਉੱਤੇ ਕਾਰਵਾਈ ਕੀਤੀ ਗਈ ਹੈ। ਜੇਕਰ ਲੋਕ ਨਾ ਸੁਧਰੇ ਤਾਂ ਮੋਟਰਸਾਈਕਲ ਜ਼ਬਤ ਕਰਨ ਦੀ ਕਾਰਵਾਈ ਵੀ ਆਰੰਭੀ ਜਾਵੇਗੀ। ਜਿਹੜੇ ਸਲੈਂਸਰਸ ਨੇ ਇਹ ਗੈਰ ਕਾਨੂੰਨੀ ਨੇ, ਇਹ ਮੋਡੀਫਾਈਡ ਸਲੈਂਸਰਸ ਨੇ, ਇਹ ਕੰਪਨੀ ਵੱਲੋਂ ਫਿੱਟ ਹੋ ਕੇ ਨਹੀਂ ਆਉਂਦੇ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਬੜਾ ਸੀਰੀਅਸ ਵਿਊ ਲਿੱਤਾ ਹੋਇਆ ਹੈ। 2019-20 ਵਿੱਚ ਵੀ ਉਹਨਾਂ ਦੀ ਕਾਫੀ ਡਾਇਰੈਕਸ਼ਨਸ ਆਈਆਂ ਸੀ ਕੋਰਟ ਵੱਲੋਂ। ਇਹ ਜਿਹੜੇ ਮੋਟਰਸਾਈਕਲ ਹੈ ਨਾ ਕੇਵਲ ਨੋਇਸ ਪੋਲੂਸ਼ਨ ਦੇ ਵਿੱਚ ਬੜਾਵਾ ਕਰਦੇ ਪਏ ਨੇ, ਇਹ ਜਿਹੜਾ ਹੁੜਦੰਗ ਮਚਾਉਂਦੇ ਹੈ ਨੌਜਵਾਨ, ਉਹ ਮਤਲਬ ਹੁੱਲੜਬਾਜੀ ਦੇ ਵਿੱਚ ਕੋਈ ਕਿਸੇ ਕੋਲੇ ਆ ਕੇ ਇੱਕਦਮ ਪਟਾਕਾ ਮਾਰਨਾ, ਉਹ ਗੋਲੀ ਵਾਲੀ ਆਵਾਜ਼ ਹੁੰਦੀ ਹੈ। ਕਈ ਮਿਸਹੈਪਸ ਐਕਸੀਡੈਂਟਸ ਹੁੰਦੇ ਨੇ ਔਰ ਜਿਹੜੇ ਇਰਰਿਸਪੋਂਸੀਬਲ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਨੇ, ਆਈ ਵੁੱਡ ਸੇ ਦੈਮ ਐਂਟੀ ਸੋਸ਼ਲ ਐਲੀਮੈਂਟਸ ਐਂਡ ਇਰਰਿਸਪੋਂਸੀਬਲ ਪੀਪਲ, ਉਹ ਕੁੜੀਆਂ ਦੇ ਕਾਲਜਾਂ ਦੇ ਅੱਗੇ ਭੀੜ-ਭਾੜ ਗਲੀਆਂ ਬਾਜ਼ਾਰਾਂ ਦੇ ਵਿੱਚ ਜਾ ਕੇ ਹੁੜਦੰਗ ਕਰਦੇ, ਹੁੱਲੜਬਾਜੀ ਕਰਦੇ ਹੋਏ ਇਹ ਪਟਾਕੇ ਮਾਰਦੇ ਜਾਂਦੇ ਨੇ, ਜੋ ਕਿ ਸਰਾਸਰ ਆਈ ਵੁੱਡ ਸੇ ਗੈਰ ਕਾਨੂੰਨੀ ਹੈ ਐਂਡ ਇਟ ਇਜ਼ ਨਾਟ ਅਸੈਪਟਡ ਇਨ ਅ ਸੋਸਾਇਟੀ। ਤਾਂ ਉਹਦੇ ਵਿੱਚ ਅਸੀਂ ਐਜ਼ ਅ ਲਾਅ ਐਂਡ ਆਰਡਰ ਇਸ਼ੂ ਹੈ ਇਹ, ਅਸੀਂ ਇਹਨਾਂ ਨੂੰ ਸਖਤੀ ਨਾਲ ਇਹਨਾਂ ਦੇ ਜਿਹੜੇ ਮੋਡੀਫਾਈਡ ਸਲੈਂਸਰ ਹੈ ਐਜ਼ ਅ ਹਾਲੇ ਅਸੀਂ ਇਹਨਾਂ ਨੂੰ ਪ੍ਰੀਕਾਸ਼ਨ ਕਰਕੇ ਅਸੀਂ ਇਹਨਾਂ ਦੇ ਮੋਡੀਫਾਈਡ ਸਲੈਂਸਰਸ ਨੂੰ ਅਸੀਂ ਲਾ ਰਹੇ ਹੈਗੇ ਹਾਂ। ਚਲਾਨਸ ਕੀਤੇ ਹੈ। ਦਿਸ ਕੰਪੇਨ ਇਜ਼ ਗੋਇੰਗ ਟੂ ਕੰਟੀਨਿਊ ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਇਹਨਾਂ ਨੂੰ ਅਪੀਲ ਵੀ ਕਰਦਾ ਕਿ ਇਹ ਜਿਨ੍ਹਾਂ ਨੇ ਆਪਣੇ ਲਾ ਲੈਣ, ਜਿਨ੍ਹਾਂ ਨਹੀਂ ਹੋਊਗਾ ਤਾਂ ਆਉਂਦੇ ਵਕਤ ਅਸੀਂ ਨਾ ਕਿ ਲਾਵਾਂਗੇ, ਅਸੀਂ ਵੀ ਵਿਲ ਇੰਪਾਊਂਡ ਦੀ ਮੋਟਰਸਾਈਕਲਸ। ਪੁਲਿਸ ਅਧਿਕਾਰੀਆਂ ਨੇ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਜੋ ਬਿਨਾਂ ਨੰਬਰ ਪਲੇਟ ਤੋਂ ਆਪਣੇ ਵਾਹਨ ਚਲਾ ਰਹੇ ਨੇ। ਉਹਨਾਂ ਅਜਿਹੇ ਲੋਕਾਂ ਉੱਤੇ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਆਪਣੀਆਂ ਨੰਬਰ ਪਲੇਟਾਂ ਆਵਾਜਾਈ ਮਹਿਕਮੇ ਦੇ ਨਿਰਦੇਸ਼ਾਂ ਅਨੁਸਾਰ ਹੀ ਲਗਵਾਉਣ ਦੀ ਵੀ ਬੇਨਤੀ ਕੀਤੀ। ਐਸ ਪਰ ਦੀ ਜੋ ਵੀ ਲੇਡ ਡਾਊਨ ਗਾਈਡਲਾਈਨਸ ਹੈਗੀਆਂ, ਅਸੀਂ ਜਿਹੜੇ ਨੰਬਰਸ ਦੀ ਸਪੈਸੀਫਿਕੇਸ਼ਨਸ ਹੈਗੀਆਂ, ਪ੍ਰੋਪਰ ਨੰਬਰ ਪਲੇਟ, ਉਹਦੇ ਉੱਤੇ ਕਿਸੇ ਨੇ ਕੋਈ ਇਨਸਿਗਨੀਆ ਲਾਇਆ ਹੁੰਦਾ, ਕਿਸੇ ਨੇ ਕੋਈ ਨਿਸ਼ਾਨ ਲਾਇਆ ਹੁੰਦਾ, ਨੰਬਰ ਪਲੇਟ ਨਹੀਂ ਹੁੰਦੀ, ਜਾਂ ਬਿਨਾਂ ਨੰਬਰ ਤੋਂ ਚਲਾ ਰਹੇ ਹੁੰਦੇ ਹੈ, ਅਤੇ ਜੇ ਨੰਬਰ ਹੈ ਤਾਂ ਬਿਲਕੁਲ ਬਰੀਕ ਨੰਬਰ ਲਿਖੇ ਹੁੰਦੇ ਜਿਹੜੇ ਪੜ੍ਹਨ ਦੇ ਯੋਗ ਵੀ ਨਹੀਂ ਹੁੰਦੇ। ਆਈ ਐਮ ਗੋਇੰਗ ਟੂ ਇੰਟੈਂਸੀਫਾਈ ਦੀ ਕੰਪੇਨ ਇਨ ਦਿਸ ਡਿਸਟ੍ਰਿਕਟ ਬਿਕੋਜ਼ ਜਦੋਂ ਅਸੀਂ ਪਹਿਲੇ ਦਿਨ ਇਹ ਕੀਤਾ ਸੀ, ਵੀ ਹੈਡ ਅ ਹਿਊਜ ਪਬਲਿਕ ਸਪੋਰਟ ਵਿਦ ਅਸ। ਬੜੇ ਲੋਕਾਂ ਨੇ, ਅੱਡ ਸੈਕਸ਼ਨਸ ਦੇ ਲੋਕਾਂ ਨੇ ਮੈਨੂੰ ਟੈਲੀਫੋਨ ਕੀਤੇ, ਸਾਡੀ ਫੇਸਬੁੱਕ 'ਤੇ ਆਪਦਾ ਪਾਇਆ ਕਿ ਜੀ ਧਨੌਲੇ ਦੇ ਵਿੱਚ ਬੜਾ ਇਹ ਹੈਗਾ, ਭਦੌੜ ਦੇ ਵਿੱਚ ਵੀ ਹੈਗਾ। ਅੱਜ ਅਸੀਂ ਭਦੌੜ ਤਪੇ ਦੇ ਵਿੱਚ ਕੰਪੇਨ ਚਲਾਈ, ਧਨੌਲੇ ਵਿੱਚ ਕੰਪੇਨ ਚਲਾਈ, ਕੋਈ 70 ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ ਐਂਡ ਆਉਂਦੇ ਦਿਨਾਂ 'ਚ ਵੀ ਵਿਲ ਕੀਪ ਇਟ ਦਿਸ ਮੂਵਮੈਂਟ ਗੋਇੰਗ ਔਨ ਐਂਡ ਅਸੀਂ ਇਹ ਕੰਪੇਨ ਚੱਲਦੇ ਰਹਾਂਗੇ ਜਦ ਤੱਕ ਇਹ ਜਿਹੜਾ ਨਿਊ ਸੈਂਸ ਹੈਗੀ ਹੈ ਸਾਡੇ ਜ਼ਿਲ੍ਹੇ 'ਚੋਂ ਖਤਮ ਨਹੀਂ ਹੋਈ। ਪੁਲਿਸ ਅਧਿਕਾਰੀਆਂ ਨੇ ਬੁਲਟ ਮੋਟਰਸਾਈਕਲ ਚਲਾਉਣ ਵਾਲਿਆਂ ਨੂੰ ਖਾਸ ਤੌਰ ਉੱਤੇ ਹਦਾਇਤ ਦਿੱਤੀ ਹੈ ਕਿ ਉਹ ਆਪਣੇ ਆਪ ਜ਼ਿਆਦਾ ਆਵਾਜ਼ ਕਰਨ ਵਾਲੇ ਸਾਇਲੈਂਸਰ ਉਤਾਰ ਲੈਣ। ਉਹਨਾਂ ਇਸ ਨੂੰ ਕਾਨੂੰਨ ਵਿਵਸਥਾ ਨਾਲ ਜੁੜਿਆ ਮਾਮਲਾ ਦੱਸਦਿਆਂ ਕਿਹਾ ਕਿ ਕਿਸੇ ਨੂੰ ਵੀ ਗੈਰ ਕਾਨੂੰਨੀ ਸਾਇਲੈਂਸਰ ਲਗਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਮਾਨ ਪੂਰਾ ਟੈਕਸਟਾਈਲ ਮਿਲ ਤੋਂ। ਇਹ ਤੁਸੀਂ ਵੀਡੀਓ ਦੇਖ ਰਹੇ ਸੀ ਟੀਵੀ ਪੰਜਾਬ ਦੇ ਉੱਤੇ। ਇਹੋ ਜਿਹੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਵਾਸਤੇ ਟੀਵੀ ਪੰਜਾਬ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੇਠ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਦਬਾਓ। ਸਤਿ ਸ਼੍ਰੀ ਅਕਾਲ।